ਹੈਲੋ ਦੋਸਤੋ, ਵੈਲਕਮ ਆ ਕੇ ਪੰਜਾਬੀ ਚੈਨਲ ਤੇ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਰਿਪਲੇਸ ਕਰਾਂਗੇ ਕੈਬਨ 에ਅਰ ਫਿਲਟਰ ਜਾਂ ਕਿ ਇਹਨੂੰ ਏਸੀ ਤੇ ਹੀਟਿੰਗ 에ਅਰ ਫਿਲਟਰ ਵੀ ਕਹਿ ਦਿੰਦੇ ਆ ਦੋਸਤੋ। ਜਿਹੜਾ ਮੈਂ ਪ੍ਰੋਸੈਸ ਇਸ ਵੀਡੀਓ ਵਿੱਚ ਫਾਲੋ ਕਰੂੰਗਾ ਇਹ 2005 ਤੋਂ ਲੈ ਕੇ 2012 ਤੱਕ ਦੇ ਨਿਸਾਨ ਟਾਈਟਨ ਤੇ ਨਿਸਾਨ ਅਰਮਾਂਡਾ ਲਈ ਫਾਲੋ ਹੋਊਗਾ ਦੋਸਤੋ। ਹੁਣ ਤੁਸੀਂ ਦੇਖ ਸਕਦੇ ਆ ਕਿ ਵੀਡੀਓ ਦੇ ਵਿੱਚ ਸਾਹਮਣੇ ਆਪਣੇ ਕੋਲ ਇਹ ਕੈਬਨ 에ਅਰ ਫਿਲਟਰ ਪਿਆ ਦੋਸਤੋ। ਇਹ ਜਿਹੜਾ ਬਾਕਸ ਹੈ ਇਹਦੇ ਵਿੱਚ ਦੋ ਫਿਲਟਰ ਹੈ। ਇਹਦੇ ਵਿੱਚ ਇਹ ਜਿਹੜਾ ਮਾਡਲ ਆ ਇਹ ਸਪੈਸੀਫਿਕਲੀ 2005 ਨਿਸਾਨ ਟਾਈਟਨ ਦੇ ਲਈ ਯੂਜ਼ ਹੁੰਦਾ ਵਾ। ਤੇ ਹੁਣ ਚਲੋ ਆਪਾਂ ਗੱਲ ਕਰਦੇ ਹਾਂ ਕਿ ਜਿਹੜਾ ਕੈਬਨ 에ਅਰ ਫਿਲਟਰ ਹੈ ਇਹਦਾ ਕੰਮ ਕੀ ਆ ਦੋਸਤੋ। ਜਦੋਂ ਆਪਾਂ ਆਪਣੀ ਕਾਰ ਦੇ ਵਿੱਚ ਬੈਠ ਕੇ ਆਪਾਂ ਏਸੀ ਨੂੰ ਜਾਂ ਹੀਟਰ ਨੂੰ ਔਨ ਕਰਦੇ ਹਾਂ ਤੇ ਜਿਹੜੀ 에ਅਰ ਆਪਾਂ ਕਈ ਵਾਰੀ ਆਪਾਂ ਇਨਸਾਈਡ 에ਅਰ ਯੂਜ਼ ਕਰਦੇ ਹਾਂ ਜਾਂ ਆਊਟਸਾਈਡ 에ਅਰ ਯੂਜ਼ ਕਰਦੇ ਹਾਂ, ਨੋ ਮੈਟਰ ਕਿਸੇ ਵੀ ਤਰ੍ਹਾਂ ਦੀ ਤੁਸੀਂ 에ਅਰ ਯੂਜ਼ ਕਰੋ ਦੋਸਤੋ, ਉਹ ਇਸ ਫਿਲਟਰ ਦੇ ਵਿੱਚ ਦੀ ਕ੍ਰਾਸ ਹੋ ਕੇ ਲੰਘਦੀ ਹੈ। ਇਸ ਲਈ ਜ਼ਰੂਰੀ ਆ ਕਿ ਜਿਹੜਾ ਇਹ 에ਅਰ ਫਿਲਟਰ ਆ ਇਹ ਰੈਗੂਲਰਲੀ ਜਾਂ ਤਾਂ ਕਲੀਨ ਕੀਤੇ ਜਾਣ ਤੇ ਜਾਂ ਫਿਰ ਇਹਨਾਂ ਨੂੰ ਚੇਂਜ ਕੀਤਾ ਜਾਵੇ, ਜਿਹਦੇ ਨਾਲ ਆਪਣਾ ਜਿਹੜਾ ਕਾਰ ਦਾ ਅੰਦਰਲਾ 에ਅਰ ਹੈਗਾ ਇਹਦਾ ਪਰਫਾਰਮੈਂਸ ਆ ਜਾਂ ਇਫੈਕਟਿਵ ਆ ਇਹ ਥੋੜ੍ਹਾ ਜਿਹਾ ਆਪਾਂ ਨੂੰ ਵਧੀਆ ਪਰਫਾਰਮੈਂਸ ਮਿਲੇ ਏਸੀ ਤੇ ਹੀਟਰ ਦੀ। ਹਰੇਕ ਕਾਰ ਦੇ ਵਿੱਚ ਦੋਸਤੋ ਇਹਨਾਂ ਨੇ ਐਸਟੀਮੇਟ ਦਿੱਤਾ ਹੁੰਦਾ ਕਿ 15,000 ਮੀਲਾਂ ਤੋਂ ਬਾਅਦ ਵਿੱਚ ਇਹਨੂੰ ਚੇਂਜ ਕੀਤਾ ਜਾਵੇ। ਪਰ ਮੈਂ ਕੀ ਕਰਦਾ ਹੁੰਦਾ, ਮੈਂ ਹਰੇਕ ਜਦੋਂ ਵੀ ਕੋਈ ਇਹਦਾ ਤੇਲ ਚੇਂਜ ਕਰਨਾ ਹੁੰਦਾ ਤਾਂ ਮੈਂ ਫਿਰ ਇਹਨੂੰ ਜਾਂ ਕਲੀਨ ਕਰ ਦਿੰਦਾ ਹੁੰਦਾ ਤੇ 15,000 ਮੀਲਾਂ ਤੋਂ ਬਾਅਦ 'ਚ ਮੈਂ ਇਹਨੂੰ ਚੇਂਜ ਕਰ ਦਿੰਦਾ ਹੁੰਦਾ। ਤੇ ਕੋਈ ਵੀ ਕਾਰ ਆ ਦੋਸਤੋ, ਹਰੇਕ ਕਾਰ ਦੇ ਜਿਹੜਾ ਇਹ ਕੈਬਨ 에ਅਰ ਫਿਲਟਰ ਆ ਇਹ ਪੈਸੇਂਜਰ ਸਾਈਡ ਤੇ ਜਿਹੜਾ ਇਹ ਗਲਵ ਬਾਕਸ ਹੁੰਦਾ ਇਹਦੇ ਵਿੱਚ ਜਾਂ ਇਹਦੇ ਥੱਲੇ ਹੁੰਦਾ ਵਾ। ਇੱਥੇ ਨੇੜੇ ਤੇੜੇ ਹੁੰਦਾ, ਹਰੇਕ ਕਾਰ ਦੇ ਵਿੱਚ ਮੋਸਟ ਲਾਈਕਲੀ ਸੇਮ ਹੀ ਪ੍ਰੋਸੈਸ ਹੁੰਦਾ ਦੋਸਤੋ। ਚਲੋ ਹੁਣ ਆਪਾਂ ਗੱਲ ਕਰਦੇ ਕਿ ਜਿਹੜਾ ਇਹ ਨਿਸਾਨ ਟਾਈਟਨ ਆ ਇਹਦੇ ਆਪਾਂ ਕਿਵੇਂ ਰਿਪਲੇਸ ਕਰਨਾ। ਤੁਸੀਂ ਜਿਹੜਾ ਪੈਸੇਂਜਰ ਸਾਈਡ ਥਾਣੀ ਦੀ ਦੋਸਤੋ ਇਹ ਗਲਵ ਬਾਕਸ ਆ ਇਹਦੇ ਮਗਰਲੇ ਪਾਸੇ ਅੰਦਰਲੇ ਪਾਸੇ ਜਿਹੜਾ ਇਹ ਕੈਬਨ 에ਅਰ ਫਿਲਟਰ ਜਿਹੜਾ ਲੋਕੇਟਡ ਆ ਇਹਦੇ ਲਈ ਆਪਾਂ ਕੀ ਕਰਨਾ ਵਾ, ਜਿਹੜਾ ਇਹ ਇਹਨੂੰ ਆ ਗਲਵ ਬਾਕਸ ਨੂੰ ਤੁਸੀਂ ਜਦੋਂ ਇਦਾਂ ਖੋਲੋਗੇ ਸਾਈਡ ਤੋਂ ਇਹਨੂੰ ਸਕੁਈਜ਼ ਕਰਕੇ ਥੱਲੇ ਡਰਾਪ ਕਰ ਲੈਣਾ ਤੇ ਇੱਧਰ ਜਿੱਥੇ ਕਾਰਨਰ 'ਚ ਕੋਈ ਖਾਲੀ ਜਿਹੀ ਜਗ੍ਹਾ ਪਈ ਹੈ ਇੱਥੇ ਤੁਸੀਂ ਆਸਾਨੀ ਨਾਲ ਦੇਖ ਸਕਦੇ ਆ ਕਿ ਜਿਹੜਾ ਇਹ 에ਅਰ ਫਿਲਟਰ ਹੈ ਇਹਦਾ ਇੱਥੇ ਬਾਕਸ ਜਿਹਾ ਬਣਿਆ ਹੋਇਆ ਤੇ ਇਹਦੇ ਉੱਤੇ ਇੱਕ ਸਕਰੂ ਲੱਗਿਆ ਹੋਇਆ, ਬੋਲਟ ਲੱਗਿਆ ਹੋਇਆ ਦੋਸਤੋ। ਇਹਨੂੰ ਆਪਾਂ ਜਿਹੜੀ ਹੈਗੀ ਆ 10 ਮਿਲੀਮੀਟਰ ਦੀ ਰਿੰਚ ਆ ਉਹਦੇ ਨਾਲ ਆਪਾਂ ਖੋਲ੍ਹਣਾ। ਕਈਆਂ ਕਾਰਾਂ ਦੇ ਦੋਸਤੋ ਜਿਹੜਾ ਹੋਊਗਾ ਇਹ ਮੇਰੇ ਹਿਸਾਬ ਨਾਲ ਛੋਟਾ ਵੱਡਾ ਸਕਰੂ ਹੋ ਸਕਦਾ ਵਾ, ਪਰ ਜਿਹੜਾ ਨਿਸਾਨ ਟਾਈਟਨ ਆ ਉਹਦੇ 10 ਮਿਲੀਮੀਟਰ ਦਾ ਤੇ ਜਾਂ 8 ਮਿਲੀਮੀਟਰ ਦਾ ਸਕਰੂ ਇਹ ਬੋਲਟ ਲੱਗਿਆ ਹੁੰਦਾ, ਉਹਨੂੰ ਆਪਾਂ ਸਾਕਟ ਦੇ ਨਾਲ ਖੋਲ ਲੈਣਾ। ਜਦੋਂ ਖੋਲੋਗੇ ਦੋਸਤੋ ਇਹ ਜਿਹੜਾ ਕਵਰ ਆ ਇਹਦੇ ਉੱਤੇ 3 ਟੈਬ ਲੱਗੀਆਂ ਹੋਈਆਂ ਲੋਕ ਦੀਆਂ, ਥੱਲੇ ਇੱਕ ਨਟ ਲੱਗਿਆ। ਇਹਨੂੰ ਜਦੋਂ ਤੁਸੀਂ ਖੋਲੋਗੇ ਥੋੜਾ ਜਿਹਾ ਚੱਕ ਕੇ ਜਿਹੜਾ ਇਹਨੇ ਕਵਰ ਨੇ ਬਾਹਰ ਆ ਜਾਣਾ। ਉਸ ਤੋਂ ਬਾਅਦ ਵਿੱਚ ਇਹਦੇ ਵਿੱਚ ਜਿਹੜੇ ਦੋ ਫਿਲਟਰ ਆ ਦੋਸਤੋ ਉਹਨਾਂ ਨੂੰ ਆਪਾਂ ਇੱਕ ਇੱਕ ਕਰਕੇ ਦੋਨਾਂ ਨੂੰ ਖੋਲ ਲੈਣਾ ਵਾ। ਇਹ ਤੁਸੀਂ ਦੇਖੋ ਹੁਣ ਆਹ ਜਿਹੜੀ ਪਲੇਟ ਆ ਇਹਦੇ ਉੱਤੇ 3 ਟੈਬ ਆ, ਇਹਨੂੰ ਆਪਾਂ ਖੋਲ ਲਿਆ ਤੇ ਹੁਣ ਆਪਾਂ ਜਿਹੜੇ ਇਹ ਫਿਲਟਰ ਆ ਇਹਨਾਂ ਨੂੰ ਕੱਢ ਲੈਣਾ। ਜਦੋਂ ਤੁਸੀਂ ਫਿਲਟਰਾਂ ਨੂੰ ਦੋਸਤੋ ਕੱਢ ਲਿਆ ਉਸ ਤੋਂ ਬਾਅਦ 'ਚ ਜੇ ਤੁਹਾਨੂੰ ਲੱਗਦਾ ਕਿ ਇੱਥੇ ਬਹੁਤ ਜ਼ਿਆਦਾ ਗਰਦ ਆ ਜਾਂ ਧੂੜ ਆ ਜਾਂ ਮਿੱਟੀ ਆ ਜਾਂ ਕੋਈ ਪੱਤੇ ਆ, ਜਿਵੇਂ ਇੱਦਾਂ ਦੇਖੋ ਉੱਪਰ ਪੱਤੇ ਪਏ, ਤਾਂ ਤੁਸੀਂ ਜਿਹੜਾ ਇੱਥੇ ਵੈਕਿਊਮ ਆਪਣਾ ਕਲੀਨਰ ਹੁੰਦਾ ਵਾ ਕੈਨ ਵੈਕਿਊਮ ਉਹਦੇ ਨਾਲ ਇਹਨੂੰ ਵਿੱਚੋਂ ਜਿਹੜਾ ਇਹਨੂੰ ਸਾਫ਼ ਕਰ ਸਕਦੇ ਆ ਤੇ ਇਸ ਤਰ੍ਹਾਂ ਇਹ ਆਸਾਨੀ ਨਾਲ ਦੁਬਾਰਾ ਫਿਰ ਜਿਹੜੇ ਨਵੇਂ ਆ ਪੈ ਜਾਣੇ ਆ। ਤੇ ਜਿਹੜਾ ਨਵਾਂ ਦੋਸਤੋ ਇਹਦੇ ਇੱਥੇ ਦੇਖੋ ਤੁਸੀਂ ਇੱਕ ਐਰੋ ਜਿਹਾ ਬਣਿਆ ਹੋਇਆ ਜਿਹਦੇ ਨਾਲ ਆਪਾਂ ਨੂੰ ਪਤਾ ਲੱਗਦਾ ਕਿ ਇਹਦਾ ਆਪਾਂ ਕਿਹੜਾ ਪਾਸਾ ਉੱਪਰ ਤੇ ਕਿੱਧਰ ਨੂੰ ਥੱਲੇ ਕਰਨਾ ਦੋਸਤੋ। ਤੁਸੀਂ ਐਰੋ ਨੂੰ ਫਾਲੋ ਕਰਕੇ ਜਿਹੜੇ ਇਹ ਦੋਨੇ ਆ ਉਹਨਾਂ ਨੂੰ ਆਪਾਂ ਇੱਦਾਂ ਪਾ ਲੈਣਾ। ਪਹਿਲਾਂ ਇੱਕ ਫਿਲਟਰ ਵਿੱਚ ਪੈ ਜਾਣਾ, ਫਿਰ ਉਹਨੂੰ ਆਪਾਂ ਸਾਈਡ ਤੇ ਕਰਕੇ ਤੇ ਦੂਸਰਾ ਪੈ ਜਾਣਾ ਦੋਸਤੋ। ਇਹ ਜਿਹੜਾ ਮੈਂ ਫਿਲਟਰ ਇੰਸਟਾਲ ਕਰ ਰਿਹਾ ਇਹ ਦੋਸਤੋ ਰੈਗੂਲਰ 에ਅਰ ਫਿਲਟਰ ਆ। ਇਹ 19 ਜਾਂ 20 ਡਾਲਰ ਦਾ ਇਹ ਆਉਂਦਾ ਵਾ ਪਲੱਸ ਟੈਕਸ। ਤੇ ਇਹ ਦੋ ਤਰ੍ਹਾਂ ਦੇ ਫਿਲਟਰ ਹੁੰਦੇ ਆ ਦੋਸਤੋ, ਇੱਕ ਇਹਨੂੰ ਕਾਰਬਨ 에ਅਰ ਫਿਲਟਰ ਵੀ ਕਹਿ ਦਿੰਦੇ, ਉਹ ਚਾਰਕੋਲ ਵਾਲੇ ਹੁੰਦੇ ਆ ਕਾਲੇ ਜੇ। ਤੇ ਉਹ ਜਿਹੜੇ ਜੇ ਤੁਸੀਂ ਫਾਰਮਿੰਗ ਏਰੀਏ ਦੇ ਵਿੱਚ ਜਾਂ ਜਿੱਥੇ ਬਹੁਤ ਜ਼ਿਆਦਾ ਪੋਲਿਊਸ਼ਨ ਹੈਗਾ ਉੱਥੇ ਤੁਸੀਂ ਰਹਿ ਰਹੇ ਆ ਤਾਂ ਚੰਗਾ ਕਿ ਤੁਸੀਂ ਉਹਨਾਂ ਨੂੰ ਵਰਤੋ। ਤੇ ਹੁਣ ਤੁਸੀਂ ਜਦੋਂ ਫਿਲਟਰ ਇੰਸਟਾਲ ਕਰਦੇ ਦੋਸਤੋ ਉਸੇ ਤਰ੍ਹਾਂ ਹੀ ਆਪਾਂ ਬੈਕ ਜਿਹੜਾ ਇਹ 8 ਮਿਲੀਮੀਟਰ ਦਾ ਜਾਂ 10 ਮਿਲੀਮੀਟਰ ਦਾ ਸਕਰੂ ਆ ਉਹਨੂੰ ਕੱਸ ਕੇ ਇਸ ਤਰ੍ਹਾਂ ਆਪਾਂ ਜਿਹੜਾ ਇਹ ਆਪਣਾ ਗਲਵ ਬਾਕਸ ਆ ਇਹਨੂੰ ਤੁਸੀਂ ਕਲੋਜ਼ ਕਰ ਦੇਣਾ ਦੋਸਤੋ। ਤੇ ਇਸ ਤਰ੍ਹਾਂ ਜਿਹੜਾ ਆਪਣਾ ਇਹ ਕੈਬਨ 에ਅਰ ਫਿਲਟਰ ਆਪਾਂ ਰਿਪਲੇਸ ਕਰਤਾ ਦੋਸਤੋ ਨਿਸਾਨ ਟਾਈਟਨ 2005 ਦੇ। ਅੱਜ ਲਈ ਇੰਨਾ ਹੀ ਦੋਸਤੋ, ਧੰਨਵਾਦ ਵੀਡੀਓ ਦੇਖਣ ਦੇ ਲਈ। ਜੇ ਤੁਸੀਂ ਮੇਰੀ ਵੀਡੀਓ ਨੂੰ ਲਾਈਕ ਕੀਤਾ ਇਹਨੂੰ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।